140 ਬਾਈ ਜਿਹੜੀ ਸਵਿਫਟ ਆਪਾਂ ਕੋਲ ਕੋਈ ਆਮ ਸਵਿਫਟ ਨਹੀਂ ਹੈਗੀ। ਗੱਡੀ ਡੀਜ਼ਲ ਆ, ਬਿਲਕੁਲ ਸੋਨੇ ਇੰਜਣ ਆ। ਇਸ਼ਾਰਾ ਕਾਫੀ ਬਾਈ ਹਰ ਇੱਕ ਮਿਡਲ ਕਲਾਸ ਦੀ ਪਹਿਲੀ ਪਸੰਦ ਹੁੰਦੀ ਆ ਸਵਿਫਟ, ਪਰ ਬਈ ਜਿਹੜੀ ਸਵਿਫਟ ਆਪਾਂ ਕੋਲ ਕੋਈ ਆਮ ਸਵਿਫਟ ਨਹੀਂ ਹੈਗੀ, ਇਹ ਹੈਗੀ ਆ ਬਈ ਡੀਜ਼ਲ ਸਵਿਫਟ। ਬਣੇ ਰਹੋ ਵਲੌਗ 'ਚ, ਤੁਹਾਨੂੰ ਦਿਖਾਉਣੇ ਇਹਦਾ ਰਿਵਿਊ 8 ਸਾਲ ਬਾਅਦ। ਹਾਂਜੀ ਬਾਈ ਸਤਿ ਸ਼੍ਰੀ ਅਕਾਲ, ਵੈਲਕਮ ਬੈਕ ਟੂ ਇੱਕ ਹੋਰ ਨਵੇਂ ਵਲੌਗ 'ਚ। ਬਾਈ ਤੁਸੀਂ ਸਵਿਫਟਾਂ ਬਹੁਤ ਦੇਖੀਆਂ ਹੋਣੀਆਂ ਨੇ, ਹਰ ਇੱਕ ਮਿਡਲ ਕਲਾਸ ਦੀ ਪਹਿਲੀ ਪਸੰਦ ਬਈ ਸਵਿਫਟ ਹੁੰਦੀ ਆ, ਪਰ ਬਈ ਜਿਹੜੀ ਆਪਾਂ ਕੋਲ ਸਵਿਫਟ ਆ ਇਹ ਖਾਸ ਆ। ਤੇ ਬਈ ਖਾਸ ਕਿਵੇਂ ਆ ਤੁਸੀਂ ਆਪ ਦੇਖ ਲਓ। ਬਈ RPM ਹੈਗੀ ਆ ਇਹਦੀ 6000 ਤੱਕ। ਹੁਣ ਸਮਝਣ ਵਾਲਿਆਂ ਨੂੰ ਇਸ਼ਾਰਾ ਕਾਫੀ ਠੀਕ ਆ ਬਾਈ, ਸਮਝ ਗਏ ਹੋਣਗੇ। ਅੱਜ ਇਹਦਾ ਆਪਾਂ ਰਿਵਿਊ ਦੇਵਾਂਗੇ। ਬਾਈ ਇਹ ਹੈਗੀ ਆ 2018 ਮਾਡਲ, ਹੁਣ ਚੱਲ ਰਿਹਾ 2026। ਤਾਂ ਬਈ ਇਹ ਮੰਨ ਕੇ ਚੱਲੀਏ ਕਿੰਨੇ ਸਾਲ ਪੁਰਾਣੀ ਹੋਗੀ? 6 ਤੋਂ 7 ਸਾਲ ਜਾਂ 7 ਤੋਂ 8 ਸਾਲ, ਬਸ ਆਪ ਹੀ ਸਮਝ ਲਿਓ ਬਾਈ ਕਿੰਨੀ ਕੁ ਪੁਰਾਣੀ ਹੋਊਗੀ ਇਹ। ਤੇ ਇਹਦਾ ਰਿਵਿਊ ਦੇਵਾਂਗੇ। ਤੇ ਚੱਲੀ ਵੀ ਬਹੁਤ ਘੱਟ ਆ ਬਾਈ, ਇਹ ਚੱਲੀ ਆ ਬਾਈ 75000 ਦੇ ਕਰੀਬ, 73,000। ਇਹ ਚਲਾਈ ਵੀ ਆਪਾਂ ਇੰਨੀ ਆ ਕਿਉਂਕਿ ਬਈ ਇਹ ਚਲਾਈ ਆ, ਮੈਂ ਲਿੱਤੀ ਸੀਗੀ ਬਾਈ ਇਹ 71 ਤੇ ਲਿੱਤੀ ਸੀਗੀ ਸ਼ਾਇਦ। ਇਹ ਬਾਈ 74 ਚੱਲੀ ਆ, ਦੇਖ ਲਓ ਕਿੰਨੀ ਕੁ ਚੱਲੀ ਹੋਊਗੀ ਇਹ। 3 ਤੋਂ 4000 ਕਿਲੋਮੀਟਰ ਚਲਾਈ ਆ, ਪਰ ਇਹਨੂੰ ਚਲਾ ਕੇ ਬਾਈ ਤੁਸੀਂ ਬੜੀਆਂ ਗੱਡੀਆਂ ਭੁੱਲ ਜਾਓਗੇ। ਸਕੋਰਪੀਓ ਐਂ ਕਰਦਾ ਮੈਂ, ਆਲਟੋ ਚਲਾਈ ਆ ਮੈਂ, ਫੋਰਚੂਨਰ ਚਲਾਈ ਆ, ਲੈਂਡ ਕਰੂਜ਼ਰ, ਹੋਰ ਬਾਈ ਲਗਜ਼ਰੀ ਗੱਡੀਆਂ ਬਹੁਤ ਚਲਾਈਆਂ ਨੇ। ਪਰ ਬਾਈ ਜਿਹੜਾ ਇਹਦਾ ਇੰਜਨ ਆ ਨਾ, ਇਹ ਮੈਨੂਅਲ ਆ, ਤਾਂ ਕਰਕੇ ਬਾਈ ਲੱਗਦਾ ਵੀ ਇਹਦੀ ਪਿਕਅਪ ਇਨੀਸ਼ੀਅਲੀ ਬਹੁਤ ਜ਼ਿਆਦਾ, ਕਿਉਂਕਿ ਬਾਈ ਇਹ ਗੱਡੀ ਹਲਕੀ ਆ, ਇਹ ਨਾ ਥੱਲਿਓਂ ਨਿਕਲਦੀ ਐਂ ਲੱਗਦਾ ਬਾਈ ਹੁਣ ਤਾਂ ਇਹ ਹੈਗਾ ਰਫ ਰੋਡ। ਤੇ ਇੱਥੇ ਵੀ ਇਹਦੀ ਪਰਫਾਰਮੈਂਸ ਬੜੀ ਘੈਂਟ ਆ। ਦੂਜੇ ਗੇਅਰ ਤੇ ਬਾਈ ਰੇਸ ਨਹੀਂ ਦੇ ਰਿਹਾ, ਲੋ ਪੈਰ ਉੱਤੇ ਆ, ਆਪਣੇ ਆਪ ਹੀ ਉੱਡਦੀ ਆ ਗੱਡੀ ਇਹ। ਜਿਵੇਂ ਹੁਣ ਲੋਕ ਕਹਿੰਦੇ ਆ ਵੀ ਨੀਵੀਂ ਗੱਡੀ ਨੀਚੇ ਲੱਗ ਜਾਂਦੀਆਂ ਨੇ, ਬਾਈ ਆਹ ਦੇਖੋ ਇਹ ਤੋਂ ਨੀਵਾਂ ਸਾਲਾ ਹੋਰ ਹੋ ਕੇ ਸਕਦਾ, ਜਮਾਂ ਕਿਤੇ ਟੱਚ ਨਹੀਂ ਹੁੰਦੀ, ਕੋਈ ਕੁਛ ਨਹੀਂ ਬਾਈ, ਘੈਂਟ ਪਰਫਾਰਮੈਂਸ ਹੈ ਜੀ। ਤੇ ਹੁਣ ਤੁਹਾਨੂੰ ਦਿਖਾਵਾਂਗੇ ਇਹਦੇ ਬਾਈ ਇੰਜਨ ਦੀ ਪਰਫਾਰਮੈਂਸ। ਹਾਈਵੇ ਤੇ 120 150 ਬਾਈ ਇਹ ਆਮ ਚੜ੍ਹ ਜਾਂਦੀ ਆ, ਮਹਿਸੂਸ ਨਹੀਂ ਹੁੰਦਾ ਹੈਗਾ ਬਾਈ ਕਿੱਥੇ ਚੱਲੀ ਜਾਂਦੀ ਆ। ਤੇ ਮੈਂ ਹੁਣ ਤੱਕ ਬਾਈ KMP ਚਲਾਈ ਹੋਈ ਹੈ ਗੱਡੀ ਇਹ 220 ਤੱਕ, ਕੋਈ ਮਤਲਬ ਉਹ ਨਹੀਂ, ਬ੍ਰੇਕਿੰਗ ਵੀ ਘੈਂਟ ਸੀ, ਸਪੀਡ ਫੁੱਲ ਸਟੇਬਲ ਗੱਡੀ ਆ ਪੂਰੀ ਫੁੱਲ। ਇਹ ਗੱਡੀ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਪਰਚੇਜ਼ ਕਿੰਨੇ ਦੀ ਕੀਤੀ ਸੀਗੀ, ਸਾਰਾ ਕੁਝ ਦੱਸੂਗਾ ਤੁਹਾਨੂੰ ਮੈਂ, ਵੀਡੀਓ 'ਚ ਬਣੇ ਰਹੋ। ਇਹ ਹੁਣ ਇਹਦੀ ਕੱਢਾਂਗੇ ਆਪਾਂ ਟੌਪ ਸਪੀਡ ਬਾਈ 2000 RPM ਤੋਂ ਬਾਅਦ ਬਈ ਗੱਡੀ ਕਮਲੀ ਹੋ ਜਾਣੀ ਆ। ਤੇ ਹੁਣ ਪੂਰੀ ਗੱਡੀ ਖਿੱਚਾਂਗੇ ਬਾਈ, ਸਿੰਗਲ ਹੈਂਡ ਨਾਲ ਡਰਾਈਵ ਕਰ ਰਹੇ ਆ ਬਾਈ। ਕੈਮਰਾ ਫੜ ਤੂੰ ਚੱਕ, ਦੇਖਿਓ ਬਾਈ ਸੀਟ ਬੈਲਟ ਲਾ ਲਈਏ, ਲੋਕ ਕੱਢਣਗੇ ਸਾਨੂੰ ਗਾਲਾਂ। ਹੁਣ ਇਹ ਹੈਗੀ ਆ ਬਾਈ ਤੀਜੇ ਗੇਅਰ ਤੇ, ਲੋ ਵੀ ਮਿੱਤਰੋ ਹੁਣ ਗੱਡੀ ਪਹੁੰਚ ਗਈ ਬਾਈ ਆਪਣੀ 120 ਪਲੱਸ ਜਾ ਰਹੀ ਆ, ਦੇਖ ਲਓ ਧਿਆਨ ਨਾਲ, 120 ਪਲੱਸ 140 ਬਾਈ। ਬੰਦੇ ਆ ਗਏ ਸੀਗੇ ਵਿੱਚ ਤਾਂ, ਲੋ ਬਾਈ 140 ਤਾਂ ਆਰਾਮ ਨਾਲ ਜਾ ਰਹੀ ਆ। डेढ़ 150 ਬਾਈ। ਤੇ ਸਟੇਬਿਲਿਟੀ ਇੰਨੀ ਕਾ ਬਾਈ, ਆਹ ਲਾ ਦੇ ਬ੍ਰੇਕ ਉੱਥੇ ਹੀ ਜਾਮ, ਆਏ ਨਹੀਂ ਹੈਗਾ ਬਾਈ ਗੱਡੀ ਸੱਜੇ ਖੱਬੇ ਜਾਊਗੀ, ਕਿਤੇ ਨਹੀਂ ਜਾਂਦੀ। ਮਤਲਬ ਬਾਈ ਤੁਹਾਨੂੰ ਲੱਗਿਆ 150 ਪਲੱਸ ਹੋਵਾਂਗੇ ਆਪਾਂ, ਮਹਿਸੂਸ ਹੋਇਆ? ਕੰਫਰਟ ਦੱਸੋ ਬਾਈ, ਹੁਣ ਮੈਂ ਚਲਾਉਣਾ ਗੱਡੀ, ਮੈਨੂੰ ਪਤਾ ਇਹ ਕਿੰਨੀ ਘੈਂਟ ਚੀਜ਼ ਆ, ਦੱਸੋ ਕੰਫਰਟ ਕਿਵੇਂ ਲੱਗਿਆ? ਮਤਲਬ ਜਿਵੇਂ 150 ਸੀਗੀ ਟੋਏ ਐਸੀ ਮਹਿਸੂਸ ਹੋਇਆ ਇਹ 'ਚ? ਨਾ ਜਮਾ ਨਹੀਂ ਵੀਰੇ, ਐਂ ਲੱਗਿਆ ਵੀ ਐਂ ਲੱਗਦਾ ਸੀ ਗੱਡੀ ਖੜੀ ਹੋਣੀ ਇੱਕ ਤਰ੍ਹਾਂ ਦੀ, ਮਾੜੇ ਮੋਟੇ ਹਿਲਦੇ ਸੀਗੇ ਕਿਤੇ 80-90 ਸਪੀਡ ਹੋਊਗੀ 80, ਹਾਂ ਇੰਨੀ ਕਹਿ ਸਕਦੇ ਆ ਬਾਈ। 160 ਤੋਂ ਆਈ ਆ, ਰੁਕੀ ਵੀ 2 ਸਕਿੰਟ 'ਚ, ਬਹੁਤ ਵਧੀਆ ਯਾਰ, 2 ਸਕਿੰਟ 'ਚ ਬਾਈ। ਤਾਂ ਹੀ ਤਾਂ ਸੁਜ਼ੂਕੀ ਕਹਿੰਦੇ ਆ ਬਾਈ, ਇੱਕ ਤਰ੍ਹਾਂ ਇੰਜਨ ਹੀਰਾ ਬਾਈ। ਜੇ ਪੈਟਰੋਲ ਹੁੰਦੀ ਤਾਂ ਬਾਈ ਫਿਰ ਗੱਲ ਅਲੱਗ ਹੋਣੀ ਸੀਗੀ, ਭੱਜ ਲੈਂਦੀ ਆ ਇਹਦੇ ਬਰਾਬਰ, ਪਰ ਬਾਈ ਮਾਈਲੇਜ ਉਹਦੀ ਡਰੋਪ ਹੋ ਜਾਣੀ ਆ। ਤੇ ਉਹ 2000 RPM ਤੋਂ ਬਾਅਦ ਬਾਈ ਕਮਲੀ ਵੀ ਨਹੀਂ ਹੁੰਦੀ, ਇਹ 2000 RPM ਤੋਂ ਬਾਅਦ ਰੌਕਟ ਬਣਦੀ ਆ। ਪਰਫਾਰਮੈਂਸ ਬਾਈ ਦੇਖਿਆ ਜਾਵੇ ਗੱਡੀ ਬਾਹਲੀ ਘੈਂਟ ਆ। ਬਾਕੀ ਖੜ ਕੇ ਦੱਸਦੀਆਂ ਨੇ ਫੀਚਰਾਂ ਬਾਰੇ ਵੀ 2018 'ਚ ਆਪਾਂ ਨੂੰ ਸੁਜ਼ੂਕੀ ਕੰਪਨੀ ਕੀ ਆਫਰ ਕਰਦੀ ਸੀਗੀ। ਲੋ ਬਾਈ ਹੁਣ ਬਾਈ ਹੁਣ ਤੋਂ ਰਿਵਿਊ ਲੈਣੇ ਆ ਬਾਈ, ਕਿਵੇਂ ਲੱਗੀ ਗੱਡੀ ਤੁਹਾਨੂੰ? ਕਿਹੜੀ ਗੱਡੀ 'ਚ ਬੈਠਾ ਅਜੇ ਤੱਕ ਤੂੰ? ਮੇਰੇ ਯਾਰ ਉਸ ਤਰ੍ਹਾਂ ਸਾਰੀ ਹੀ ਬੈਠੇ ਯਾਰ। ਉਸ ਤਰ੍ਹਾਂ 'ਚ ਵੀ ਬੈਠਾ? ਉਸ ਤਰ੍ਹਾਂ ਕਿਹੜੀ ਗੱਡੀ ਆ ਬਾਈ? ਉਸ ਤਰ੍ਹਾਂ ਦਾ ਯਾਰ ਸਾਡੀ ਲਾ ਲਓ ਹਿਸਾਬ ਯਾਰ, ਬਾਈ ਸਾਰੀਆਂ ਗੱਡੀਆਂ 'ਚ ਬੈਠਾ ਹੋਊਗਾ ਉਸ ਤਰ੍ਹਾਂ ਦਾ ਬਾਈ, ਆਹੀ ਚੀਜ਼ ਆ। ਤੇ ਪਿੱਛੇ ਵਾਲਾ ਬਾਈ ਕਿਹੜੀ ਗੱਡੀ 'ਚ ਬੈਠਾ ਅਜੇ ਤੱਕ ਤੂੰ? ਸਭ ਤੋਂ ਮਹਿੰਗੀ ਗੱਡੀ ਕਿਹੜੀ 'ਚ ਬੈਠਾ? ਚਲਾਈ ਆ ਤੇ ਵਿੱਚ ਬੈਠਾ, ਚੱਲਦੀ ਰਹੇ ਮਤਲਬ। ਚੱਲ ਰੇਂਜ ਰੋਵਰ ਨਾਲ ਬਾਈ ਕੀ ਮੁਕਾਬਲਾ ਕਰਨਾ, ਉਹ ਸਾਲੀ ਕਿਤੇ ਕਰੋੜ ਦੀ ਗੱਡੀ, ਇਹ ਲੱਖਾਂ 'ਚ ਛੱਡੋਗੇ ਤਾਂ ਓਵਰ ਹੋ ਜਾਣਾ ਸੀ ਕੰਮ। ਤਾਰੀਫ ਇਹਨੇ ਬਾਈ ਨੇ ਆਪਣੀ ਗੱਡੀ ਦੀ ਕਰ ਦੇਣੀ ਸੀ, ਪਰ ਬਾਈ ਤੁਹਾਨੂੰ ਪਤਾ ਰੇਂਜ ਰੋਵਰ ਨਾਲ ਬਾਈ ਕਿੱਥੇ ਮੁਕਾਬਲਾ ਕਰੂ। ਉਹ ਚੀਜ਼ਾਂ ਬਾਈ ਅਲੱਗ ਨੇ, ਉਹ ਫਿਰ ਪੈਸਾ ਵੀ ਬਹੁਤ ਭੜਦੀਆਂ ਨੇ। 120 ਲਈ ਹੋਵੇ ਟੋਏ 'ਚ ਵੱਜੀ ਬਾਈ, ਫਿਰ ਉਹ 2-3 ਲੱਖ ਨੂੰ ਲਵਾਉਂਦੀ ਆ। ਆਪਾਂ ਸਿੱਧਾ ਆ ਗਏ ਬਾਈ ਨਹਿਰ ਕੋਲ, ਤੇ ਹੁਣ ਤੁਹਾਨੂੰ ਦਿੰਦੇ ਆ ਬਾਈ ਰਿਵਿਊ। ਇਹ ਹੈਗੀ 2018 ਮਾਡਲ ਤੇ ਬਾਈ ਹੁਣ ਚੱਲਦਾ 2026। ਬਾਈ ਆਪਣੀ ਡਿਜ਼ਾਇਰ ਹੈਗੀ 8 ਸਾਲ ਪੁਰਾਣੀ ਬਾਈ, ਪਰ ਸੁਜ਼ੂਕੀ ਨੇ ਆਹ ਚੀਜ਼ ਕਦੇ ਚੇਂਜ ਨਹੀਂ ਕੀਤੀ ਬਾਈ। ਦੇਖ ਲਓ ਇਹ ਹੈਗੀ ਆ ਲੌਕ ਅਨਲੌਕ ਵਾਲੀ ਕੀ, ਠੀਕ ਆ।
ਤੇ ਇਹਦੇ ਟੌਪ ਮਾਡਲ ਦੇ ਬਾਈ ਪੁਸ਼ ਟੂ ਸਟਾਰਟ ਆਉਂਦਾ ਸੀਗਾ, ਪਰ ਕੀਲੈਸ ਐਂਟਰੀ ਉਹਦੇ ਵਿੱਚ ਨਹੀਂ ਆਉਂਦੀ ਸੀਗੀ ਬਾਈ, ਇੱਥੋਂ ਹੀ ਓਪਨ ਕਰਨੀ ਆ। ਇਹਦੀ ਬੀਪ ਦੀ ਸਾਊਂਡ ਵੀ ਆਉਣੀ ਹੁੰਦੀ ਹੈ, ਪਰ ਇਹ ਬਿਲਕੁਲ ਸਿੰਪਲ ਆ। ਤੇ ਬਾਈ ਇਹਦਾ ਤੁਹਾਨੂੰ ਇੰਜਨ ਦਿਖਾਉਣਾ ਜਿਹਦੇ ਕਰਕੇ ਖਾਸ ਆ। ਤੇ ਬਾਈ ਆਹ ਦਿਖਾ ਦੇ ਇੱਕ ਵਾਰ DDIS ਬਾਈ, ਲੋਕ ਇਹਦੇ ਉਤਾਵਲੇ ਨੇ, ਇਹਦੇ ਫੈਨ ਨੇ ਬਾਈ ਅੱਜ ਵੀ ਇਹਨੂੰ ਲੈਣ ਨੂੰ। ਤੇ ਤੁਹਾਨੂੰ ਪਹਿਲਾਂ ਨਾ ਇਹਦੇ ਹੁਣ ਇੰਜਨ ਦਿਖਾ ਦਿੰਦੇ ਆ ਇੱਕ ਵਾਰ ਖੋਲ ਕੇ, ਤੇ ਅੰਦਰੋਂ ਵੀ ਦੇਖ ਲਓ ਬਾਈ, ਬਿਲਕੁਲ ਸਿੰਪਲ ਗੱਡੀ ਆ। ਜਿਵੇਂ ਫੋਰਚੂਨਰ ਨੇ ਕੁਛ ਚੇਂਜ ਨਹੀਂ ਕੀਤਾ, ਉਵੇਂ ਆਹ ਚੀਜ਼ ਗੱਡੀ 'ਚ ਕੁਛ ਚੇਂਜ ਨਹੀਂ ਕੀਤਾ ਸੀਗਾ। ਇੰਟੀਰੀਅਰ ਚੇਂਜ ਹੋਇਆ, ਫੋਰਚੂਨਰ 'ਚ ਤਾਂ ਇਹ ਵੀ ਨਹੀਂ ਹੋਇਆ, ਪਰ ਮੈਂ ਯਾਰ ਪਤਾ ਨਹੀਂ ਕਿਉਂ ਕਦੇ ਰੇਂਜ ਰੋਵਰ ਨਾਲ ਤੁਲਨਾ ਕਰ ਰਹੇ ਆ, ਕਦੇ ਇਹਦੀ ਫੋਰਚੂਨਰ ਨਾਲ, ਉਹਦੇ ਬਰਾਬਰ ਵੀ ਨਹੀਂ ਗੱਡੀ ਇਹ। ਆ ਰਿਹਾ ਬਾਈ ਇਹਦਾ ਇੰਜਨ ਹੁੱਡ ਬੋਨਟ, ਲੋ ਬਾਈ ਇਹ ਬਹੁਤ ਹੈਵੀ ਆ ਬਾਈ। ਜਿਹੜੀ ਦੂਜੀ ਸਵਿਫਟ ਆਉਂਦੀ ਸੀਗੀ ਇਹ ਇੰਜਨ ਆ ਬਾਈ ਇਹਦਾ DDIS 4 ਸਿਲੰਡਰ ਇੰਜਨ ਆ ਬਾਈ। ਜਿਹੜੀ ਅੱਜ ਸਵਿਫਟ ਆਉਂਦੀ ਹੈ ਬਾਈ ਉਹ 3 ਸਿਲੰਡਰ ਆਉਂਦੀ ਆ, ਤੇ ਨੈਚੁਰਲ ਐਸਪੀਰੇਟਡ ਇੰਜਨ ਮਤਲਬ ਪੈਟਰੋਲ ਇੰਜਨ 'ਚ ਆਉਂਦੀ ਆ। ਤੇ ਬਾਈ ਡੀਜ਼ਲ 'ਚ ਆਹ ਗੱਡੀ ਆਈ ਸੀਗੀ 2019 ਤੱਕ। 19 ਤੋਂ ਬਾਅਦ ਬਾਈ ਸਾਰੀਆਂ ਡੀਜ਼ਲ ਗੱਡੀਆਂ ਸੁਜ਼ੂਕੀ ਨੇ ਡਿਸਕੰਟੀਨਿਊ ਕਰਤੀਆਂ ਸੀਗੀਆਂ ਬਾਈ। ਇਹ ਆਪਾਂ ਨੂੰ 190 Nm ਦਾ ਟਾਰਕ ਪ੍ਰੋਡਿਊਸ ਕਰਕੇ ਦਿੰਦਾ, ਜੋ ਕਿ ਬਾਈ ਆਹ ਪ੍ਰਾਈਸ ਰੇਂਜ 'ਚ ਬਹੁਤ ਆ ਬਾਈ। ਇਹ ਨਵੀਂ ਸੀਗੀ VDI 8-9 ਲੱਖ ਦੀ ਆ, 10 ਲੱਖ ਮੰਨ ਕੇ ਚੱਲੋ, 10 ਲੱਖ ਦੇ ਅੰਡਰ ਇਹ ਤੋਂ ਉੱਤੇ ਦਾ ਇੰਜਨ ਬਾਈ ਕੋਈ ਗੱਡੀ ਆਫਰ ਨਹੀਂ ਕਰਦੀ ਸੀਗੀ। ਤੇ ਹੁਣ ਤੁਹਾਨੂੰ ਬਾਈ ਇੰਜਨ ਦੀ ਮੈਂ ਆਵਾਜ਼ ਸੁਣਾ ਦਿੰਦਾ। 70,000 80,000 ਮੰਨ ਕੇ ਚਲੋ ਬਾਈ, 75,000 ਦੇ ਕਰੀਬ ਚੱਲ ਗਈ। 80,000 ਚੱਲਣ ਤੋਂ ਬਾਅਦ ਗੱਡੀ ਦੇ ਇੰਜਨ ਦੀ ਸਾਊਂਡ ਕਿਹੋ ਜਿਹੀ ਆ, ਲਓ ਬਾਈ ਦੇਖੋ। ਫਿਰ ਕਰੀਏ ਸਟਾਰਟ ਇਹਨੂੰ। ਲਓ ਬਾਈ ਦੇਖੋ ਗੱਡੀ ਦੀ ਸਾਊਂਡ ਬਿਲਕੁਲ ਸੁਣ ਆ। ਲਓ ਬਾਈ ਮਤਲਬ ਯਾਰ ਕੋਈ ਕਹਿ ਨਹੀਂ ਸਕਦਾ ਹੈਗਾ ਕਿ ਗੱਡੀ ਡੀਜ਼ਲ ਆ, ਬਿਲਕੁਲ ਸੁਣ ਇੰਜਨ ਆ। ਤੁਹਾਨੂੰ ਮੈਂ ਥੋੜੀ ਕੋਲੋਂ ਆਵਾਜ਼ ਸੁਣਾ ਦਿੰਦਾ ਬਾਈ। ਲੋ ਇਹਦੀ ਹੁਣ ਤੱਕ ਕੋਈ ਟਾਈਮਿੰਗ ਚੇਨ ਕੁਛ ਵੀ ਮੇਜਰ ਰਿਪਲੇਸ ਹੋਇਆ ਨਹੀਂ, ਸਿਰਫ ਬ੍ਰੇਕ ਪੈਡ ਰਿਪਲੇਸ ਹੋਇਆ। ਤੇ ਹੋਰ ਮਾੜੀ ਮੋਟੀ ਚੀਜ਼ਾਂ ਹੋ ਗਈਆਂ, ਜਿਵੇਂ ਬਾਈ ਆਹ ਬੈਲਟ ਹੋ ਗਈ ਇਹਦੀ, ਬੈਲਟ ਨੂੰ ਪਤਾ ਨਹੀਂ ਕਿੰਨੇ ਰਬੜ ਵਾਲੀ ਬੈਲਟ ਹੁੰਦੀ ਸੱਜੇ ਪਾਸੇ ਪੁਲੀ ਬੈਲਟ, ਉਹ ਚੇਂਜ ਕੀਤੀ ਹੈ। ਉਹ ਵੀ ਮੈਂ ਕੀਤੀ ਹੈ ਕਿਉਂਕਿ ਬਾਈ ਧੋ ਦਿੰਦੇ ਸੀ ਗੱਡੀ, ਚੀਕਾਂ ਮਾਰਨ ਲੱਗ ਜਾਂਦੀ ਸੀ, ਤਾਂ ਕਰਕੇ ਰਿਪਲੇਸ ਕਰਤੀ। ਤੇ ਇਹਨੂੰ ਕਰਦੇ ਆ ਹੁਣ ਬੰਦ। ਤੇ ਹੁਣ ਤੁਹਾਨੂੰ ਉਹ ਦਿਖਾਉਣਾ ਬਾਈ ਜਿਹੜੀ 2000 RPM ਤੋਂ ਬਾਅਦ ਗੱਡੀ ਰੌਕਟ ਬਣਦੀ ਆ, ਉਹ ਦਿਖਾਉਣੇ ਆ ਤੁਹਾਨੂੰ ਬਾਈ। ਚਾਹੇ ਗੱਲ ਹੋਵੇ ਰੋਡ ਦੀ, ਚਾਹੇ ਗੱਲ ਹੋਵੇ ਆਫ ਰੋਡ ਦੀ, ਬਾਈ ਇਹ ਗੱਡੀ ਅੱਜ ਵੀ 8 ਸਾਲ ਬਾਅਦ ਇੰਨਾ ਕੁ ਵਧੀਆ ਪਰਫਾਰਮ ਕਰਦੀ ਹੈ। ਇੱਕ ਵਾਰ ਬਾਈ ਰੋਡ ਦਿਖਾ ਦੇ, ਬਿਲਕੁਲ ਟੁੱਟਿਆ ਹੋਇਆ ਬਾਈ ਰੋਡ ਦਿਖਾ ਦੇ ਯਾਰ, ਕਿਹੋ ਜਿਹਾ ਕੈਮਰਾਮੈਨ ਬਾਈ, ਬਿਲਕੁਲ ਟੁੱਟਿਆ ਹੋਇਆ ਰੋਡ ਆ। ਇੱਧਰ ਲੈ ਕੇ ਚੱਲਦੇ ਆ ਬਾਈ। ਸਸਪੈਂਸ਼ਨ ਬਾਈ ਅੱਜ ਤੱਕ ਜਿਹੜੇ 2018 ਦੇ ਨੇ ਕੋਈ ਵੀ ਚੀਜ਼ ਚੇਂਜ ਨਹੀਂ ਹੋਈ ਹੈਗੀ। ਆਹ ਦੇਖੋ ਬਾਈ ਕਿੰਨੇ ਹੰਪ ਨੇ ਇਸੇ, ਆਹ ਦੇਖੋ ਬਾਈ ਤੇ ਜਾਣ ਕੇ ਆਪਾਂ ਚੜਾਵਾਂਗੇ ਬਾਈ। ਟਸ ਤੋਂ ਮਸ ਨਹੀਂ ਹੁੰਦੀ ਗੱਡੀ, ਨਾ ਕੋਈ ਬਾਈ ਅਨਈਵਨ ਆਵਾਜ਼ ਆ ਗੱਡੀ 'ਚ, ਜਿਵੇਂ ਸਟੀਅਰਿੰਗ ਰੈਕ ਬੋਲੇ ਜਾਂਦੇ ਆ, ਬੁਸ਼ ਬੋਲੇ ਜਾਂਦੇ ਆ ਬਾਈ, ਸਾਰਾ ਕੁਝ ਨਾਲ ਦਾ। ਇੰਨੀ ਕੁ ਸਾਫ਼ ਗੱਡੀ ਹੈ ਬਾਈ, ਸਾਫ਼ ਗੱਡੀ ਆਪਾਂ ਨੂੰ ਮਿਲ ਗਈ ਤਾਂ ਵੀ ਸਾਫ਼ ਆ। ਤੇ ਬਾਈ ਇਹਦਾ ਗੱਡੀ ਨਾਲ ਜਾਂਦਾ ਕੁਛ ਨਹੀਂ ਬਾਈ। ਮੇਰੇ ਰਿਸ਼ਤੇਦਾਰ ਮੇਰੇ ਮਾਸਟਰ ਜੀ ਕੋਲ ਗੱਡੀ ਹੈ ਬਾਈ, 3-3 2-2 2.5 ਲੱਖ ਚਲਾਈ ਸੀ ਉਹਨਾਂ ਨੇ ਗੱਡੀ 'ਚ ਬਾਈ, ਆਵਾਜ਼ ਹੀ ਨਹੀਂ ਕੋਈ, ਸੁੰਨ ਗੱਡੀ। ਮਤਲਬ DDIS ਇੰਜਨ ਬਾਈ ਹੀਰਾ ਇੰਜਨ ਸੀਗਾ, ਪਰ ਸੁਜ਼ੂਕੀ ਨੇ ਬਾਈ ਆਪਣੇ ਪੈਰ ਤੇ ਘਲਾੜੀ ਆਪ ਮਾਰ ਲਈ 2019 'ਚ ਇਹਨੂੰ ਬੰਦ ਕਰ ਬਾਈ। ਜੇ ਸਿਟੀ 'ਚ ਚਲਾਉਣ ਦੀ ਗੱਲ ਕਰੀਏ, ਗੱਡੀ ਇੰਨੀ ਕੁ ਕੰਪੈਕਟ ਆ ਬਾਈ, ਇਹਨੂੰ ਕਹਿੰਦੇ ਆ ਬਾਈ ਸੈਡਾਨ। ਇਹ ਪ੍ਰੋਪਰ ਸੈਡਾਨ ਨਹੀਂ ਹੈਗੀ ਬਾਈ, ਇਹ ਅਜ਼ਲੀ ਸੈਡਾਨ ਆ, ਮਿਡ ਸਾਈਜ਼ ਸੈਡਾਨ ਬਾਈ। ਤੇ ਹੁਣ ਵੀ ਇਹ ਮਾਈਲੇਜ ਬਾਈ ਬਹੁਤ ਵਧੀਆ ਦਿੰਦੀ ਆ। ਹੁਣ ਬਾਈ ਲੋਕਲ 'ਚ ਦੇ ਰਹੀ ਆ ਇਹ 17 ਦਾ ਐਵਰੇਜ ਬਾਈ, ਬਹੁਤ ਘੈਂਟ ਆ। ਇੱਕ ਵਾਰ ਬਾਈ MID ਤੇ ਨਿਗਾਹ ਮਰਾ ਦੇ ਮੀਟਰ ਤੇ ਕਿੰਨੇ ਦੀ ਐਵਰੇਜ ਦੇ ਰਹੀ ਹੈ ਬਾਈ ਇਹ। ਹੁਣ ਬਾਈ ਐਵਰੇਜ ਥੋੜੀ ਜਿਹੀ ਘੱਟ ਗਈ ਦੀ 16.8 ਤੇ, ਕਿਉਂਕਿ ਲੋ ਗੇਅਰ ਤੇ ਮੈਂ ਖਿੱਚੀ ਸੀ ਗੱਡੀ। ਮਤਲਬ ਬਾਈ ਸਿਟੀ 'ਚ ਪਰਫਾਰਮ, ਬ੍ਰੇਕਿੰਗ ਸਭ ਤੋਂ ਘੈਂਟ ਚੀਜ਼ ਆ, A1 ਚੀਜ਼ ਆ, ਮਲਾਈ ਆ ਇਹ। ਟ੍ਰੈਫਿਕ 'ਚ ਚਲਾਉਣੀ ਆ, ਬਸ ਦੂਜਾ ਗੇਅਰ ਪਾ ਲਓ, ਹੋਰ ਕੁਝ ਕਰਨ ਦੀ ਲੋੜ ਨਹੀਂ। ਬ੍ਰੇਕ ਤੇ ਪੈਰ ਰੱਖਣਾ ਤੇ ਕਲੱਚ ਤੇ ਬਾਈ ਲਓ, ਆਹ ਪੈਰ ਉੱਤੇ ਆ, ਭਜਾਉਣੀ ਆ, ਕਲੱਚ ਛੱਡੋ, ਰੋਕਣੀ ਆ ਬ੍ਰੇਕ। ਆਟੋਮੈਟਿਕ ਗੱਡੀ ਵਾਲਾ ਹਿਸਾਬ ਕਿਤਾਬ ਹੋ ਜਾਂਦਾ ਬਾਈ ਇਹਦੇ ਨਾਲ। ਤੇ ਬਾਈ ਪਰਫਾਰਮੈਂਸ ਸ਼ਹਿਰ 'ਚ ਬਹੁਤ ਵਧੀਆ। ਜੇ ਮੈਂ ਗੱਡੀ 'ਚ ਇੱਕ ਚੀਜ਼ ਦੱਸਾਂ ਬਾਈ ਕਿਹੜੀ ਚੀਜ਼ ਘੈਂਟ ਆ ਮੈਨੂੰ ਜੋ ਪਰਸਨਲੀ ਲੱਗਦੀ ਹੈ ਬਾਈ, ਇਹਦੀ ਸਟੇਬਿਲਿਟੀ, ਇਹਦਾ ਇੰਜਨ, ਇਹਦੀ ਪਰਫਾਰਮੈਂਸ ਬਾਈ, ਇਹਦਾ ਬ੍ਰੇਕਿੰਗ ਸਿਸਟਮ ਇੰਨਾ ਕੁ ਘੈਂਟ ਆ ਬਾਈ, ਪੁੱਛੋ ਨਾ। ਤੇ ਬਾਈ ਛੋਟੀ ਸ਼ਹਿਰ 'ਚ ਚਲਾਉਣ ਨੂੰ, ਘੱਟ ਸਪੇਸ 'ਚ ਚਲਾਉਣ ਨੂੰ ਬਾਈ ਇਹ ਤੋਂ ਬੈਸਟ ਕੁਛ ਵੀ ਨਹੀਂ ਹੈਗਾ। ਇੰਨੀ ਕੁ ਸਮੂਥ ਰਾਈਡ ਪ੍ਰੋਵਾਈਡ ਕਰਦੀ ਹੈ ਇਹ ਬਾਈ। ਤੈਨੂੰ ਮਾੜਾ ਦਾ ਵੀ ਕੋਈ ਦਿੱਕਤ ਆਈ ਗੱਡੀ 'ਚ? ਨੋ ਬ్రో, ਜਮਾ ਵੀ ਨਹੀਂ, ਬਿਲਕੁਲ ਸਮੂਥ ਗੱਡੀ ਆ ਨਾ। ਹਾਂਜੀ ਵੀਰੇ। ਤੇ ਬਾਈ ਪਹਿਲਾਂ ਮੈਂ ਲੈਣੀ ਸੀਗੀ ਵਰਨਾ 1.6 ਬਾਈ, ਉਹ ਆਪਣੇ ਆਪ 'ਚ ਰੌਕਟ ਆ। ਉਹਦੀ ਇੰਜਨ ਤੇ ਉਹਦਾ ਲੁੱਕ ਬਾਈ ਚੀਜ਼ ਉਹਦਾ ਮੁਕਾਬਲਾ ਨਹੀਂ ਕਰ ਸਕਦੀ ਹੈਗੀ ਬਾਈ। ਵਰਨਾ ਹੀ ਆ। ਤੇ ਪੁੱਛੋਗੇ ਮੈਂ ਵਰਨਾ ਕਿਉਂ ਨਹੀਂ ਲਿੱਤੀ ਹੈਗੀ ਬਾਈ, ਤੂੰ ਵੀ ਪੁੱਛੇਗਾ। ਵਰਨਾ ਇੰਨੀ ਘੈਂਟ ਚੀਜ਼ ਆ ਬਾਈ, ਉਹ ਤਾਂ ਨਹੀਂ ਲਿੱਤੀ ਹੈਗੀ। ਗੱਡੀ ਘੈਂਟ ਓਵਰਆਲ। ਸਾਡਾ ਕੋਈ ਜਾਣ ਪਛਾਣ ਦਾ ਬਾਈ ਉਹ ਏਜੰਸੀ 'ਚ, ਹੁੰਡਾਈ ਦੀ ਏਜੰਸੀ 'ਚ, ਉਹਨੇ ਕਿਹਾ ਕਿ ਵਰਨਾ ਤੁਹਾਨੂੰ ਮਿਲਦੀ ਆ 1.6 ਸਨਰੂਫ ਵਾਲੀ 18 ਜਾਂ 19 ਮਾਡਲ
ਵੀ 50,000 ਘੱਟ ਚੱਲੀ ਹੋਈ ਲਿਓ, ਕਿਉਂਕਿ ਬਾਈ ਉਹਦੇ ਪੇਂਟ ਤੇ ਉਹਦੇ ਇੰਜਨ 'ਚ ਦਿੱਕਤਾਂ ਨੇ। AC ਕੰਪਰੈਸ਼ਰ ਉਹਦਾ 50,000 ਤੋਂ ਬਾਅਦ ਮਤਲਬ ਗੱਡੀ 50,000 ਤੋਂ ਬਾਅਦ ਬਈ ਖਤਮ ਆ ਉਹ। ਕਿਸੇ ਮਾਡਲ ਦੀ ਦਿੱਕਤ ਆਈ ਆ ਬਈ, ਕਿਉਂਕਿ ਮੈਂ ਹੁਣ ਜੇ 6-7 ਲੱਖ ਲਾਉਂਦਾ ਉਹ 'ਤੇ ਮੈਂ ਰਗੜਿਆ ਜਾਂਦਾ ਬਾਈ। ਹੁਣ ਮੇਰੇ ਤੋਂ ਤਾਂ ਨਹੀਂ ਲੱਗਣਾ ਸੀ AC ਤੇ ਲੱਖ ਰੁਪਇਆ ਬਈ, ਕੌਣ ਲਾ ਸਕਦਾ, ਠੀਕ ਆ। 6 ਲੱਖ ਦੀ ਗੱਡੀ ਬਈ ਸੈਕਿੰਡ ਹੈਂਡ ਬੰਦਾ ਗੱਡੀ ਉਹੀ ਲੈਂਦਾ ਹੁੰਦਾ ਜਿਹਦਾ ਬਜਟ ਘੱਟ ਹੋਵੇ, ਜਿਹੜਾ ਮਿਡਲ ਕਲਾਸ ਹੋਵੇ। ਬਈ ਲੋਕਲੀ ਮੈਂ ਗੱਡੀ ਲੈ ਲੈਂਦਾ ਬਈ, ਉਹਦਾ 4 ਪਾਉਣਾ ਸੀਗਾ ਬਈ, ਗਰਮੀ 'ਚ AC ਨੂੰ ਚੱਲਣਾ ਸੀਗਾ, ਸ਼ੀਸ਼ੇ ਖੋਲ ਕੇ ਫਿਰਨਾ। ਲੋਕ ਮੈਂ ਦੱਸ ਬਈ ਆਹ ਦੇਖੋ ਥੋੜਾ ਆਫ ਰੋਡ ਪੈਚ ਆਇਆ, ਬਿਲਕੁਲ ਸਮੂਥ ਪਰਫਾਰਮ ਕਰਦੀ ਆ। ਬਾਕੀ ਬਈ ਆਪਣਾ ਵਲੌਗ ਇੱਥੇ ਸੀ। ਵਲੌਗ ਵਧੀਆ ਲੱਗਿਆ ਲਾਈਕ ਕਰ ਦਿਓ। ਹੁਣ ਡੇਲੀ ਵਲੌਗ ਪਾਇਆ ਕਰਾਂਗੇ ਬਾਈ, ਪੈਸੇ ਨਹੀਂ ਆਉਂਦੇ YouTube ਤੋਂ ਯਾਰ, YouTube ਨੂੰ ਟੈਗ ਕਰ ਦਿਓ, ਪੈਸੇ ਪੂਸੇ ਦੇ ਦਿਓ ਸਾਨੂੰ, ਗਰੀਬ ਬਣੇ ਪਏ ਆ।